ਵਾਹ ਪ੍ਰੇਮ ਨੂੰ ਨਹੀਂ ਕੁਛ ਕਹਿਣਾ, ਇਹਨਾਂ ਦੇ ਕੁਛ ਕਹਿਣਾ ਜੇ ਰਿਸ਼ਤੇਦਾਰ ਆਏ ਨੂੰ ਨਾ ਕਹਿਣਾ। ਕੀ ਨਾਮ ਕੀ? ਮੇਰਾ ਨਾਮ ਪੂਜਾ ਹੈ। ਪੂਜਾ ਪੂਜਾ ਅੱਜ ਤੁਹਾਡਾ ਵਿਆਹ ਸੀਗਾ? ਹਾਂਜੀ। ਰਾਤ ਹੋਣੀ ਸੀ? ਹਾਂਜੀ। ਤੇ ਕੀ ਹੋਇਆ? ਕੀ ਰਾਤ ਕਾਫੀ ਲੜਾਈ ਹੋਈ, ਨੱਚਦੇ ਨੱਚਦੇ ਲੜ ਪਏ ਇੱਕ ਦੂਜੇ ਨਾਲ। ਜਿਹੜਾ ਹੰਗਾਮਾ ਹੋਇਆ, ਕਾਫੀ ਹੰਗਾਮਾ ਹੋਇਆ। ਕਿਹਨਾਂ ਨੇ ਕੀਤਾ? ਮੇਰੇ ਵੱਡੇ ਪਾਪਾ ਨੇ ਔਰ ਉਹਨਾਂ ਦੇ ਬੱਚਿਆਂ ਨੇ। ਕੀ ਲੱਗਦਾ ਇਹ ਵੱਡੇ ਪਾਇਆ? ਤਾਇਆ ਔਰ ਤਾਏ ਦੇ ਮੁੰਡੇ। ਵਿਆਹ ਦੇ ਵਿੱਚ ਭਾਗਾ ਬਣੀ ਕਿਸ ਤਰ੍ਹਾਂ? ਹਾਂਜੀ, ਨੱਚਦੇ ਨੱਚਦੇ ਇੱਕ ਦੂਜੇ ਦੇ ਗਲ ਪੈ ਗਏ ਔਰ ਤਾਏ ਔਰਾਂ ਨੇ ਮਤਲਬ ਕਿ ਘਰੋਂ ਕੁਰਬਾਨਾਂ ਕੱਢੀਆਂ, ਇੱਟਾਂ ਚੜਾਉਣ ਲੱਗ ਗਏ। ਨਾਲ ਦੇ ਪਿੰਡ ਦੇ ਮੁੰਡੇ ਸੱਦੇ, ਉਹਨਾਂ ਨੇ ਇੱਟਾਂ ਰੋੜੇ ਚਲਾਏ ਔਰ ਮੇਰੇ ਮਾਮੇ ਨੂੰ ਫਾਇਰ ਕਰ ਦਿੱਤਾ। ਤਿੰਨ ਜਣੇ, ਤਿੰਨ ਚਾਰ ਜਣੇ। ਹਾਂਜੀ ਹਾਂਜੀ, ਸਾਡੇ ਭਰਾ ਨੇ, ਮੇਰੇ ਮਾਮਾ ਜੀ ਔਰ ਮੇਰੇ ਮੰਮਾ, ਮੇਰੇ ਪਾਪਾ ਔਰ ਮੇਰੇ ਦੀਦੀ ਹੋਣੀ, ਛੋਟੇ ਛੋਟੇ ਬੱਚਿਆਂ ਤੱਕ ਸੱਟਾਂ ਲਾਈਆਂ ਹੋਈਆਂ। ਹਾਂਜੀ ਸ਼ਾਦੀ ਬੇਟੀ ਦੀ। ਹਾਂਜੀ ਹਾਂਜੀ, ਤੇ ਬਸ ਇਹ ਨੱਚ ਟੱਪ ਰਹੇ ਸੀ, ਉਸ ਤੋਂ ਬਾਅਦ ਇਹਨਾਂ ਸਾਨੂੰ ਮਾਰਨਾ ਕੁੱਟਣਾ ਸ਼ੁਰੂ ਕਰਤਾ। ਹਾਂਜੀ, ਬਰਾਤ ਆਣੀ ਸਾਡੀ 12 ਵਜੇ। ਹਾਂਜੀ, ਰਾਤ ਨੂੰ ਆਇਆ, ਰਾਤ ਨੂੰ 2 ਵਜੇ ਦਾ ਟਾਈਮ। ਮੇਰੇ ਜੇਠ ਦਾ ਕੀਤਾ ਵੀ, ਉਹ ਨਾਲ ਮੁੰਡੇ ਲੈ ਕੇ ਪਿੰਡ ਦੇ ਵੀ, ਇੱਕ ਨਾ ਪਤਾ ਨੀ ਕੀ ਉਹਨਾਂ ਦੇ ਨਾਮ ਨੀ ਮੈਂ ਜਾਣਦੀ। ਹਾਂਜੀ ਹਾਂਜੀ, ਇਹਨਾਂ ਕਿਰਪਾਨ ਫੜੀ ਸੀ, ਉਹ ਮਾਰੀ ਮੇਰੇ ਵੱਡੇ ਭਰਾ ਦੇ, ਬਹੁਤ ਜ਼ਿਆਦਾ ਸੱਟ ਲੱਗੀ ਆ। ਹਾਂਜੀ, ਨੱਚਦਿਆਂ। ਹਾਂਜੀ ਹਾਂਜੀ, ਇਹ ਉਹਨਾਂ ਨੇ ਪਹਿਲਾਂ ਪਲਾਨ ਬਣਾਇਆ ਹੋਇਆ ਸੀ, ਸਾਨੂੰ ਨੀ ਪਤਾ, ਸਾਨੂੰ ਪਿੰਡ ਵਾਲੇ ਦੱਸਦੇ ਸੀ ਤੁਹਾਡੇ ਵਿਆਹ ਚ ਇੰਨਾ ਇਸ ਤਰ੍ਹਾਂ ਕਰਨਾ, ਅਸੀਂ ਵਿਸ਼ਵਾਸ ਨੀ ਕੀਤਾ, ਫੇਰ ਵੀ ਅਸੀਂ ਇਹਨਾਂ ਨੂੰ ਸੱਦ ਲਿਆ। ਹਾਂ, ਤੇ ਇਹਨਾਂ ਰਲ ਕੇ ਪਿੰਡ ਦੇ ਮੁੰਡੇ ਬੁਲਾ ਲੈ ਤੇ ਸਾਡੇ ਨਾਲ ਇਸ ਤਰ੍ਹਾਂ ਕੀਤਾ ਇਹਨਾਂ। ਹੁਣ ਸਾਡੀ ਮੰਗ, ਜਿਹੜਾ ਸਾਡਾ ਟੁੱਟਾ ਭੱਜਾ ਸਮਾਨ, ਮੇਰੇ ਪੈਸੇ ਡਿੱਗੇ ਮੇਰੀ, ਉਹ ਵੀ ਦੇਣ, ਤੇ ਜਿਹੜੇ ਸਾਡੀ ਸੋਨੇ ਦੀ ਗੁੜੀਆ ਤੇ ਮੇਰੇ ਭਰਾ ਦੀ ਆਈ ਨਵੀਂ ਵਿਆਹੀ ਕੁੜੀ, ਉਹਦੇ ਟੋਪ ਸੇ ਡਿੱਗੇ ਨੇ, ਉਹ ਵੀ ਲੈਣੇ ਆ ਮੈਂ। ਹਾਂਜੀ।